उसे सुन रहे हो चावला न्यूज नेटवर्क टोरंटो CNN टोरंटो। 1320 मिंटू जी वेलकम, स्वागत है जी आयनु, सत श्री अकाल जी। शुक्रिया सारे नु, सत श्री अकाल जी। हाल चाल ठीक ठाक हो? हाँ जी। केंद्र सरकार पता लगा है कि हुन किसानां नु खुश करना शुरू कर दिता है, पावां चानना, क्योंकि किसान खुश होवेगा ते इंसानियत खुश होवेगी, दुनिया खुश होवेगी। हां जी मगैम्बो भी खुश होएगा, वोट मिलेगी, महंगा नाच मेरी बुलबुल के पैसा मिलेगा, मगैम्बो खुश होगा। बिल्कुल सही है। हां जी, ते गल या के देखो सब तो बड़ी गल होंदी है कि जदों भी इलेक्शन नेड़े आंदा है ना, तो हरेक सरकार है, चाहे तुहानू याद होना मनमोहन सिंह दी सरकार जद रिपीट हुई सीगी तां उस तों पहला उन्होंने एक मूव चलिया सीगा, इन्होंने किसानां दा कर्जा माफ कीता सीगा, है शायद उस वेले 70,000 करोड़ सी, 70,000 करोड़ हिसाब ला लो उस वेले किन्ने वड्डी अमाउंट होएगी, तां उहदा फर्क पै गया सीगा, तां एडवांटेज मिल जांदा। किसानी अंदोलन के दरम्यान बदनामी खट्टी तो वह दाग धोन का यतन करनगे, क्योंकि ओवरऑल जे तुसी देखोगे तो किसानी वोट बैंक बहुत वड्डा है, तो वह कई स्टेटा दे विच गेम चेंजर है। मिसाल के तौर पर पंजाब हरियाणा, इतों तक कि आप देखिए राजस्थान दे विच भी बहुत वड्डी वोट है किसान की, यूपी आ गया, तो मतलब कि बहुत गेम चेंजर वोट होंगी है कई कई राज्यों में, तो जरा जनरल इलेक्शन है तो वो भी तो एक रोल बहुत बड़ा होएगा। तो जो भी इस तरह इलेक्शन नेड़े आता तो कोशिशा होंदिया ने कि यह जरा वर्ग है इसनू नाल बन्या जाए, अपने नाल नथिया जाए, तो इन्होंने कल एक गल कह दिती है कि वैसे तुहानू एक दिन मैं दस्या सीगा ना कि आप कहने कि सेंटर की दिंदा की दिंदा, तो मैं तुहानू दस्या सी कल्ली उह शायद सवाल कीता सी किसे कॉलर ने कि दिंदा, तो मैं कहा सी कल्ली खाद की सबसिडी का डाटा कढ लियो, कल इन्होंने रिलीज किया है, वो है 370,000 करोड़ रुपया, 370,000 करोड़ रुपया, मतलब कि इन्होंने एक तरह नाल किसान नू निश्चिंत कर दिता कि वेखो जी गल यह है कि थानू यूरीए का गट्टा बस 245-40-45 की रेंज ही मिलेगा, घबरावा की जरूरत नहीं है। हालांकि एक मौका ऐसा आया सीगा कि रशिया यूक्रेन का जंग सीगा जिहड़ा वह डरा रहा सीगा कि क्योंकि फर्टिलाइजर के विच जिहड़े कैमिकल ज्यादातर यूज होंदे आ ना वह ज्यादा अपने इधरों ही आउंदे आ, रशिया वन्नी आउंदा है जां चाइना वन्नी, तो इस करके वह एक धुड़कू सीगा, पर इन्होंने अगाऊ ही कह दिता कि वेखो जी आपां तुहानूं निश्चिंत करदे आ, तुहाडे वास्ते आ रकम रख दित्ती आ औणे 4 लाख करोड़, यह रखी हरेक साल जांदी आ, हुण गिणाई कातों जा रही आ कि तुसी वोटां वेले जदों पी करनी आ ना उत्थे उदों याद रखना है, याद रखना है कि भाई मोदी साहब ते पैसे भी पाउंदे ने खाते च 2-2 हज़ार रुपया, ठीक है जी, साल का 6-7 हज़ार रुपया वह घलांदे ने, ते नाल वेखो जिहड़ी खाद आ हुण तुसी देखो पाकिस्तान च किसे नूं फोन कर लैणा तुहाडा कोई भी होवे उत्थे दोस्त मित्र, उहनां नूं पुछ लिओ कि यूरिया दा गट्टा किन्ने दा है, यूरिया दा गट्टा किन्ने दा है, खाद का गट्टा, वह कई बार वीडियो भी बना के पाते होंगे कि वह वेख लो जी चढ़ते पंजाब च 250 मिलता है, सानू इतने 2,500-3,000 का मिलता है, तो मतलब कि इन्होंने वो चीज जी है ना हुण विखाउणी शुरू कर दिती है, बई प्रचार शुरू कर दिता कि हुंदी तां उह आलवेज है सबसिडी तां तुरी आउंदी है ना फर्टिलाइजर सैक्टर दे विच, तां पर इन्होंने हुण उसनू दसना शुरू कर दिता फिगर्स दे विच, क्या देख लो इन्ना रख दिता तुहानूं, फिर असीं छेती कोटेड यूरिया लैके आवांगे, बदलवी खाद लैके आवांगे, उहदे वास्ते असीं टोटल बिल आह बना दिता कि यूरिया ते डीएपी ते जिहड़ी सबसिडीज तों इलावा बदलवीआं खादां ते आह सबसिडी जिहड़ी है उह असीं देवांगे, तां कुल मिला के गन्ने दा जिहड़ा रेट है 10 रुपए उह वधा के कहता, तां इह किसानां नूं खुश करन दी कवायद आ, तो हुण देखो भाई खुश होना या ना होना वो तो किसान ते निर्भर है ना, इन्होंने यतन जरूर किया है कि किसान वीर प्लीज समाई जी 9058131320 किसान समाइल करेगा ते दुनिया समाइल करेगी।
ਵਿਰੋਧੀ ਧਿਰ ਦੇ ਏਜੰਡੇ ਤੇ ਆਏਗਾ UCC। UCC ਦੀ ਫੁੱਲ ਪ੍ਰੋਨਾਂਸੀਏਸ਼ਨ ਤੇ ਵਿਰੋਧੀ ਧਿਰ ਦੇ ਏਜੰਡੇ ਤੇ ਪਾਓ ਹਾਂ ਜਾਣਨਾ ਜਰਾ ਕਿ UCC ਯੂਨੀਫਾਰਮ ਸਿਵਲ ਕੋਡ ਅੱਛਾ ਜਿਹੜਾ ਕਿ ਇੰਡੀਆ ਦੇ ਵਿੱਚ ਰਾਜਨੀਤੀ ਨੂੰ ਹੁਣ ਰੰਗ ਦੇਵੇਗਾ ਪੂਰਾ ਰੰਗ ਦੇ ਮੁਝੇ ਰੰਗ ਦੇ ਜਿਵੇਂ ਕਹਿੰਦੇ ਨਾ ਆਪਣੇ ਰੰਗ ਵਿੱਚ ਰੰਗ ਦੇ ਤਾਂ ਇਹ ਆਪਣੇ ਰੰਗ ਵਿੱਚ ਰੰਗ ਲਏਗਾ UCC ਯੂਨੀਫਾਰਮ ਸਿਵਲ ਕੋਡ ਇਹਨੂੰ ਬਸ ਆਪਾਂ ਰੱਖ ਲੈਣਾ ਹੁਣ ਕਿਉਂਕਿ ਹਰੇਕ ਹਫਤੇ ਹਰੇਕ ਦਿਨ ਇਹ ਖਬਰ ਆਉਣ ਵਾਲੇ 2-3 ਮਹੀਨਿਆਂ 'ਚ ਚੱਲੇਗੀ ਇਹ ਮੈਂ ਤੁਹਾਨੂੰ ਦੱਸ ਦਿੰਦਾ ਹਰੇਕ ਹਫਤੇ ਹਰੇਕ ਦਿਨ ਹਰੇਕ ਮਹੀਨੇ ਇਹ ਕੰਮ ਚੱਲਣਾ ਹੀ ਚੱਲਣਾ 2-3 ਮਹੀਨੇ ਤਾਂ ਕਿਉਂ ਕਿਉਂਕਿ ਇਹਦੇ ਵਿੱਚ ਕੇਂਦਰ ਸਰਕਾਰ ਨੇ ਤਿਆਰੀ ਕਰ ਲਈ ਆ ਲਗਭਗ ਮੇਰਾ ਮੰਨਣਾ ਇਹ ਹੈ ਕਿ ਇਹ 370 ਵਾਂਗੂ ਰਾਮ ਮੰਦਿਰ ਵਾਂਗੂ ਇਹ ਫੈਸਲਾ ਅਟਲ ਹੈ ਇਹ ਹੋ ਕੇ ਰਹੇਗਾ ਅੱਜ ਹੋ ਜਾਏ ਕੱਲ ਹੋ ਜਾਏ ਕਿਉਂ ਕਿਉਂਕਿ ਕਾਨੂੰਨ ਕਮਿਸ਼ਨ ਨੇ ਜਿਹਨੂੰ ਲਾਅ ਕਮਿਸ਼ਨ ਆਪਾਂ ਕਹਿੰਦੇ ਹਾਂ 22ਵਾਂ ਲਾਅ ਕਮਿਸ਼ਨ ਸਾਡੇ ਇੱਥੇ ਇਸ ਵੇਲੇ ਬੈਠਾ ਹੋਇਆ ਇੰਡੀਆ 'ਚ ਤਾਂ ਉਹਨੇ ਸੁਝਾਅ ਮੰਗਣੇ ਸ਼ੁਰੂ ਕਰ ਦਿੱਤੇ ਆ ਉਹਦੀ ਐਕਸਟੈਂਸ਼ਨ ਦਿੱਤੀ ਹੋਈ ਆ ਕੇਂਦਰ ਸਰਕਾਰ ਨੇ ਉਹਨੂੰ ਹਦਾਇਤ ਦਿੱਤੀ ਹੋਈ ਹੈ ਯਾਨੀ ਸੁਝਾਅ ਦੇ ਰੂਪ ਦੇ ਵਿੱਚ ਵੈਸੇ ਆਟੋਨੋਮ ਬੋਡੀ ਹੋ ਗਈ ਤਾਂ ਇਹਨਾਂ ਨੇ ਆਟੋਨੋਮ ਬੋਡੀ ਹਾਂ ਖੁਦਮੁਖਤਿਆਰੀ ਕਹਿ ਲਓ ਆਪਾਂ ਕਿ ਇਹਨਾਂ ਵੱਲੋਂ ਵੈਸੇ ਗਠਿਤ ਕੀਤੀ ਜਾਂਦੀ ਹੈ ਪਰ ਉਹ ਉਹਨਾਂ ਨੂੰ ਡਾਇਰੈਕਸ਼ਨਸ ਦੇ ਦਿੱਤੀਆਂ ਕਿ ਇਹਦੇ ਤੇ ਕੰਮ ਕਰਨਾ ਹੈ ਸਭ ਤੋਂ ਪਹਿਲਾਂ ਤਾਂ ਸੁਪਰੀਮ ਕੋਰਟ ਚੋਂ ਵੀ ਤੇ ਮੋਦੀ ਸਾਹਿਬ ਦੇ ਭਾਸ਼ਣ ਬਾਰੇ ਤੁਹਾਨੂੰ ਮੈਂ ਦੱਸ ਹੀ ਦਿੱਤਾ ਸੀ ਪਰਸੋਂ ਹੀ ਉਹ ਜਿਹੜੀ ਗੱਲ ਕਰਦੇ ਸੀਗੇ ਤਾਂ ਉਹ ਤਕਰੀਬਨ ਤੈਅ ਆ ਕਿ UCC ਆ ਰਿਹਾ ਹੈ ਹਾਲਾਂਕਿ ਉਹਦਾ ਵਿਰੋਧ ਵੀ ਹੋ ਰਿਹਾ ਹੁਣ ਆਮ ਆਦਮੀ ਪਾਰਟੀ ਨੇ ਤੇ ਸਪੋਰਟ ਕਰ ਦਿੱਤੀ ਹੈ ਪਰ ਦੂਸਰੇ ਪਾਸੇ ਹੁਣ ਜਿਹੜੀ ਸ਼ਿਮਲਾ ਦੇ ਵਿੱਚ ਇਹਨਾਂ ਦੀ ਮਹਾਂ ਬੈਠਕ ਹੋਏਗੀ ਉਹਦੇ 'ਚ ਇਹ ਏਜੰਡਾ ਜਿਹੜਾ ਉਹ ਇੱਕ ਵਾਰੀ ਉੱਥੇ ਬਹੁਤ ਜ਼ਿਆਦਾ ਵਿਚਾਰਿਆ ਜਾਏਗਾ ਕਿ ਇਹਨੂੰ ਹੁਣ ਕਿਵੇਂ ਕਾਊਂਟਰ ਕੀਤਾ ਜਾਵੇ ਕਿ ਵਿਰੋਧੀ ਧਿਰੇ ਨੂੰ ਸਪੋਰਟ ਕਰ ਦੇਵੇ ਜਿਵੇਂ ਆਮ ਆਦਮੀ ਪਾਰਟੀ ਨੇ ਸਪੋਰਟ ਕਰ ਦਿੱਤਾ ਕਿ ਆਉਣਾ ਤਾਂ ਆਉਣਾ ਹੈ ਤੇ ਇਹਦੇ ਨਾਲੋਂ ਚੰਗਾ ਸੌਫਟ ਹਿੰਦੂ ਤਾਂ ਆਪਣਾ ਚੱਲੋ ਬਾਈ ਤੁਸੀਂ ਬਹੁ ਗਿਣਤੀ ਦੀ ਖੁਸ਼ੀ ਦੇ ਵਿੱਚ ਸ਼ਰੀਕ ਹੋਵੋ ਤੇ ਜਾਂ ਫਿਰ ਇਹ ਵੇਖਿਆ ਜਾਵੇ ਕਿ ਕੀ ਇਹਦਾ ਵਿਰੋਧ ਕਰਨ ਦਾ ਲਾਭ ਜ਼ਿਆਦਾ ਕਿਉਂਕਿ ਇਹ ਸਾਰਾ ਕੁਛ ਦੇਖੋ ਬੜਾ ਲੰਮਾ ਚੌੜਾ ਵਿਸ਼ਾ ਹੈ ਇਹ 1800 ਮੇਰੇ ਖਿਆਲ ਦੇ ਨਾਲ 35-40 ਤੋਂ ਸ਼ੁਰੂ ਹੋ ਜਾਂਦਾ ਹੈ ਇਹ ਉੱਥੋਂ ਲੈ ਕੇ ਅੱਜ 2023 ਤੱਕ ਜੇ ਆਉਂਦਾ ਹੈ ਤਾਂ ਇਹਦੇ ਵਿੱਚ ਬਹੁਤ ਉਤਰਾਅ ਚੜਾਅ ਨੇ ਸੰਵਿਧਾਨ ਨੂੰ ਪੜ੍ਹਨਾ ਪਵੇਗਾ ਸੰਵਿਧਾਨ ਸਭਾ ਦੇ ਵਿੱਚ ਜੋ ਬੇਗ ਸਾਹਿਬ ਅਤੇ ਅੰਮ੍ਰਿਤਕਰ ਜੀ ਦਾ ਇੱਕ ਕਾਊਂਟਰ ਆਰਗੂਮੈਂਟ ਹੋਇਆ ਸੀ ਉਹ ਪੜ੍ਹਨਾ ਪਵੇਗਾ ਫਿਰ ਤੁਹਾਨੂੰ ਪਰਸਨਲ ਲਾਅ ਜਾਣਨੇ ਪੈਣਗੇ ਫਿਰ ਜਾ ਕੇ ਪਤਾ ਲੱਗਦਾ ਪਰ ਮੋਟੇ ਤੌਰ ਤੇ ਇਹੋ ਹੈ ਕਿ ਉਹ ਹੁਣ ਵਿਰੋਧੀ ਧਿਰ ਵਾਲੇ ਵੇਖਣਗੇ ਕਿ ਕੀ ਵਨ ਸੁਵੰਨਤਾ ਵਾਲੇ ਦੇਸ਼ ਦੇ ਵਿੱਚ ਵਨ ਸੁਵੰਨ ਜਿਹੜੀ ਹੈ ਤਾਂ ਉਹਨੂੰ ਇਸੇ ਤਰ੍ਹਾਂ ਚੱਲਣ ਦੇ ਹੱਕ 'ਚ ਖਲੋਤਾ ਜਾਵੇ ਜਾਂ ਵਾਕਿਆ ਯੂਨੀਫਾਰਮ ਸਿਵਲ ਕੋਡ ਯੂਨੀਫਾਰਮ ਦਾ ਮਤਲਬ ਕੀ ਹੋ ਗਿਆ ਜਿਵੇਂ ਆਪਾਂ ਸਕੂਲ 'ਚ ਯੂਨੀਫਾਰਮ ਇੱਕੋ ਜਿਹੀ ਪਾਉਂਦੇ ਹਾਂ ਤਾਂ ਸਿਵਲ ਕੋਡ ਮਤਲਬ ਕਿ ਇੱਕੋ ਜਿਹਾ ਤੁਹਾਡੇ 'ਤੇ ਸਿਵਲ ਕਾਨੂੰਨ ਲਾਗੂ ਹੋਏਗਾ ਸਿਵਲ ਕਾਨੂੰਨ ਮਾਨੇ ਆ ਤੁਹਾਡੀ ਸ਼ਾਦੀ ਤੁਹਾਡਾ ਤਲਾਕ ਤਲਾਕ ਤੇ ਨਾ ਹੀ ਹੋਵੇ ਕਿਸੇ ਦਾ ਚਲ ਮੇਰਾ ਵੀ ਨਾ ਹੋਵੇ ਗੋਦ ਲੈਣਾ ਬੱਚਾ ਵਿਰਾਸਤ ਫਿਰ ਜੇ ਕਿਤੇ ਲੈਦਾ ਹੋ ਗਿਆ ਖੁਦਾ ਨਾ ਖਾਸਤਾ ਦੋ ਮੀਆਂ ਬੀਵੀ ਤੇ ਉਹਨਾਂ ਦਾ ਖਰਚਾ ਕਿਸ ਵਿਧੀ ਨਾਲ ਵਧਣਾ ਇਹ ਸਾਰਾ ਕੁਛ ਜਿਹੜਾ ਹੈ ਇਹ ਇੱਕ ਕਾਮਨ ਕਹਿ ਲਓ ਕਿ ਕਾਮਨ ਕਾਨੂੰਨ ਬਣ ਜਾਏ ਫਿਰ ਜਿਹੜਾ ਮੁਸਲਿਮ ਜਿਹੜਾ ਮੈਰਿਜ ਐਕਟ ਵਾ ਲਾਅ ਜਿਹੜਾ ਉਹਨਾਂ ਦਾ ਉਹ ਵੀ ਗਿਆ ਉਹਨਾਂ ਦਾ ਪਰਸਨਲ ਲਾਅ ਹੈ ਪਰਸਨਲ ਲਾਅ ਉਹ ਖਤਮ ਹੋ ਜਾਣਗੇ ਉਹ ਇਹਦੇ ਵਿੱਚ ਆ ਜਾਣਗੇ ਉਹ ਕਿਹਾ ਨਾ ਉਹ ਖਤਮ ਹੋ ਗਿਆ ਜਿਹੜੇ ਸਾਡੇ ਹੁਣ ਕਹਿੰਦੇ ਨੇ ਕਿ ਜਿਹੜਾ ਜੀ ਨੰਦ ਮੈਰਿਜ ਐਕਟ ਆ ਉਹ ਵੀ ਫੇਰ ਖਤਮ ਹੋ ਗਿਆ ਨਹੀਂ ਨਹੀਂ ਇਹ ਤਾਂ ਹੈ ਨਹੀਂ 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 ਇਹ ਨਹੀਂ ਹੈ ਇਹ ਤਾਂ ਹੈ ਹੀ ਹਿੰਦੂ ਮੈਰਿਜ ਐਕਟ ਦੇ ਵਿੱਚ ਹੈ ਇਹਨੂੰ ਚੰਗੀ ਤਰ੍ਹਾਂ ਪੜੋ ਹਿੰਦੂ ਮੈਰਿਜ ਐਕਟ ਦਾ ਹੀ ਹਿੱਸਾ ਹੈ ਇਹ ਕੁਛ ਨਹੀਂ ਥੋੜਾ ਜਿਹਾ ਬਦਲਾ ਹੈ ਉਹ ਅਸਲ 'ਚ ਹੈਗਾ ਪਰਸਨਲ ਲਾਅ ਹੈਗਾ ਸਾਈਆਂ ਦਾ ਉਰੇ ਜਾਂ ਯਹੂਦੀਆਂ ਦਾ ਬਾਕੀ ਕਿਸੇ ਦਾ ਕੋਈ ਪਰਸਨਲ ਲਾਅ ਨਹੀਂ ਹੈ ਜੀ ਅੱਛਾ ਚਲੋ ਹੁਣ ਅੱਗੇ ਵਧਦੇ ਆ ਗੋਆ ਵਾਲੀ ਵਿਵਾਦਿਤ ਜ਼ਮੀਨ ਦਾ ਹੁਣ ਪਤਾ ਲੱਗਾ ਹੈ ਕਿ ਜੂੜ ਵੀ ਵੱਢੇਗੀ ਸਰਕਾਰ ਪਾਉਂ ਚੱਲਣਾ ਇਹਦੇ ਬਾਰੇ ਹਾਂਜੀ ਦੇਖੋ ਗੱਲ ਇਹ ਆ ਕਿ ਇਹ ਜਿਹੜਾ ਹੈਗਾ ਸਾਰਾ ਕੁਛ ਉਹ ਪਿਛਲੇ ਦਿਨ ਹੀ ਸੁਰਖੀਆਂ 'ਚ ਆਇਆ ਸੀਗਾ ਜਿਸ ਵੇਲੇ ਇਹਨਾਂ ਨੇ ਕਿਹਾ ਸੀਗਾ ਕਿ ਗੋਆ ਦੇ ਵਿੱਚ ਬਈ ਬੜੀ ਸਾਡੀ ਚੋਟੀ ਦੀ ਜ਼ਮੀਨ ਸੀ 8 ਕਿੱਲੇ ਤੇ ਚੰਨੀ ਸਾਹਿਬ ਨੇ ਉਹ ਗਾਂ ਲੀਜ਼ ਤੇ ਦੇ ਦਿੱਤੀ ਕਿਸੇ ਹੋਟਲ ਕੰਪਨੀ ਨੂੰ ਅੱਛਾ ਜੀ ਜਿਹਨਾਂ ਦੀ ਚੇਨ ਹੋਵੇਗੀ 5-star ਹੋਟਲ ਵਗੈਰਾ ਚਲਾਉਣ ਦੀ ਕਿਆ ਬਾਤ ਕਰਦੇ ਤਾਂ ਉਹ ਜਦੋਂ ਸੁਰਖੀਆਂ 'ਚ ਆਈ ਗੱਲ ਤਾਂ ਫਿਰ ਹੁਣ ਖਬਰਾਂ ਇਹ ਚੱਲ ਪਈਆਂ ਨੇ ਕਿ ਜਿਹੜੀ ਪੰਜਾਬ ਦੀ ਗੋਆ ਵਿਚਲੀ ਜ਼ਮੀਨ ਆ ਜਿਹਦਾ ਠੇਕਾ ਦੇ ਦਿੱਤਾ ਗਿਆ ਯਾਨੀ ਲੀਜ਼ ਉਹਨੂੰ ਆਪਾਂ ਸ਼ਬਦ ਬੋਲਦੇ ਜਿਵੇਂ ਆਪਾਂ ਇੱਧਰ NRI ਪਹਿਲੀ ਠੇਕੇ ਤੇ ਦੇ ਦਿੰਦੇ ਆ
ਪਟੇ ਤੇ ਦੇ ਦਿੰਦੇ ਜਾਂ ਹਾਲੀਏ ਤੇ ਦੇ ਦਿੰਦੇ, ਵੱਖ ਵੱਖ ਸ਼ਬਦ ਆ, ਲੰਮੇ ਸਮੇਂ ਲਈ ਆਪਾਂ ਕਹਿ ਦਿੰਦੇ ਪਟੇ ਤੇ ਚਲੇ ਗਈ, ਲੀਜ਼ ਤੇ ਚਲੇ ਗਈ, ਤੇ ਜਾਂ ਕੁਛ ਸਮੇਂ ਲਈ ਆਪਾਂ ਕਹਿ ਦਿੰਦੇ ਠੇਕੇ ਤੇ ਦੇ ਦਿੱਤੀ। ਤਾਂ ਇਹ ਇਹ ਇਸੇ ਤਰ੍ਹਾਂ ਦਾ ਮਾਮਲਾ ਹੈ ਕਿ ਇਹ 8 ਕਿੱਲੇ ਜ਼ਮੀਨ, ਜ਼ਮੀਨ ਬੜੀ ਬੇਸ਼ਕੀਮਤੀ ਆ ਗੋਆ ਦੇ ਵਿੱਚ, ਤੇ ਟਿਕਾਣੇ ਤੇ ਮੰਨ ਲਓ ਬੀਜ ਬੂਜ ਤੇ ਜਿਹਦੇ ਕੋਲ 4 ਮਰਲੇ ਆ ਉਹ ਹੀ ਨਹੀਂ ਲਈਦਾ, ਤੇ ਇਹ ਜ਼ਮੀਨ ਜਿਹੜੀ 8 ਕਿੱਲੇ ਪੰਜਾਬ ਦੀ ਉੱਥੇ ਬਹੁਤ ਲੰਬੇ ਸਮੇਂ ਤੋਂ ਪਈ ਸੀ। ਹੋ ਕੀ ਰਿਹਾ ਕਿ ਇਹਦੇ ਵਿੱਚ ਸਿਰਫ ਖੇਤੀ ਕੀਤੀ ਜਾ ਸਕਦੀ ਸੀ ਨਿਯਮਾਂ ਦੇ ਮੁਤਾਬਕ, ਤੇ ਜਾਂ ਬਾਗਬਾਨੀ, ਇਹਨੂੰ ਕਮਰਸ਼ਲੀ ਯੂਜ਼ ਨਹੀਂ ਸੀਗਾ ਕੀਤਾ ਜਾ ਸਕਦਾ। ਪਰ ਉਹ ਤੁਹਾਨੂੰ ਪਤਾ CLU ਵਗੈਰਾ ਚੇਂਜ ਹੋ ਜਾਂਦੀ ਆ, ਤੇ ਇਹ ਜਿਹੜੇ ਵਿਵਾਦ ਨੇ ਅੱਗੇ ਬੜੇ ਲੀਡਰਾਂ ਨੂੰ ਇਹ ਲੈ ਕੇ ਬੈਠੇ ਆ। ਸਿਮਰਤੀ ਇਰਾਨੀ ਦੀ ਕੁੜੀ ਦੀ ਰੈਸਟੋਰੈਂਟ ਦਾ ਵੀ ਇੱਕ ਮਾਮਲਾ ਬਹੁਤ ਤੂਲ ਫੜ ਗਿਆ ਸੀਗਾ ਪਿਛਲੇ ਸਾਲ। ਤੋ ਇਸ ਕਰਕੇ ਇਹ ਜਿਹੜਾ ਮਾਮਲਾ ਇੱਥੇ ਤੂਲ ਫੜ ਗਿਆ ਕਿ ਚੰਨੀ ਸਾਹਿਬ ਨੇ ਉਹ ਜਿਹੜੀ ਮਤਲਬ ਕਿ CLU ਜਿਹੜੀ ਆ ਉਹ ਚੇਂਜ ਲੈਂਡ ਆਫ ਯੂਜ ਇਸ ਤਰ੍ਹਾਂ ਹੁੰਦੇ ਆ, ਉਹਦਾ CLU ਕਹਿ ਦਿੰਦੇ ਆ ਕਿ CLU ਬਦਲਾ ਕੇ ਤੇ ਉਹ ਜ਼ਮੀਨ ਜਿਹੜੀ ਆ ਉਹ ਕੰਪਨੀ ਨੂੰ ਦੇ ਦਿੱਤੀ ਆ। ਤਾਂ ਹੁਣ ਇਹ ਕਹਿੰਦੇ ਆ ਕਿ ਠੇਕਾ ਰੱਦ ਹੋਵੇਗਾ, ਪਰ ਮੇਰੇ ਖਿਆਲ ਦੇ ਨਾਲ ਦੇਖੋ ਗੱਲ ਇਹ ਆ ਕਿ ਜਿਹਨੇ ਪੈਸਾ ਧੇਲਾ ਲਾ ਕੇ ਉਹ ਸਭ ਕੁਛ ਖਰੀਦਿਆ ਉਹ ਐਡੀ ਛੇਤੀ ਤੁਹਾਡੀ ਜਾਨ ਕਿਵੇਂ ਛੱਡੇਗਾ। ਸੁਰਖੀ ਇੱਥੇ ਲਵਾ ਲਓ, ਅਖਬਾਰ ਚ ਫੋਟੋ ਲੱਗ ਜਾਏਗੀ, ਤੁਹਾਡਾ ਪ੍ਰੈਸ ਨੋਟ ਲੱਗ ਜਾਏਗਾ ਜਾਂ ਖਬਰ ਲੱਗ ਜਾਏਗੀ, ਬੱਲੇ ਬੱਲੇ ਹੋ ਜਾਏਗੀ, ਕੁਛ ਸਮਰਥਕ ਜਿਹੜੇ ਉਹ ਕੱਟ ਕੇ ਫੇਸਬੁੱਕ ਤੇ ਪਾ ਕੇ ਤੇ ਫਿਰ ਉਸ ਤੋਂ ਬਾਅਦ 500-700 ਬੰਦੇ ਨੂੰ ਵਟਸਐਪ ਤੇ ਘਲਾ ਕੇ ਖੁਸ਼ੀ ਮਨਾ ਲੈਣਗੇ। ਪਰ ਜਿਹੜੀ ਚੀਜ਼ ਤੁਸੀਂ ਮੈਨੂੰ ਦੱਸੋ ਕਿ ਸਮਝੌਤੇ ਦੇ ਤਹਿਤ ਗਈ ਆ ਉਹਨੂੰ ਯਕਦਮ ਤੁਸੀਂ ਕਿੱਦਾਂ ਲੈ ਲਓਗੇ, ਅਗਲਾ ਕੋਰਟ ਚ ਚੈਲੰਜ ਕਰੇਗਾ ਕਰੇਗਾ ਕਿ ਨਹੀਂ? ਬਿਲਕੁਲ ਬਿਲਕੁਲ। ਤੋ ਗੱਲ ਇਹ ਆ ਕਿ ਇਹ ਸੌਖਾ ਨਹੀਂ ਹੈ। ਹਾਂ, ਇਹਦੇ ਤੇ ਵੀ ਇੱਕ ਇਸ਼ਤਿਹਾਰ ਜ਼ਰੂਰ ਤੁਸੀਂ ਅਖਬਾਰ ਚ ਦੇ ਸਕੋਗੇ ਕਿ ਅਸੀਂ ਉਹ ਠੇਕਾ ਰੱਦ ਕਰ ਦਾਂਗੇ, ਇਹ ਕਰ ਦਾਂਗੇ, ਉਹ ਕਰ ਦਾਂਗੇ। ਪਰ ਜਿਹੜੇ ਬੰਦੇ ਨੇ ਮੰਨ ਲਓ ਸਰਕਾਰ ਤੋਂ ਉਸ ਵੇਲੇ ਦੀ ਸਰਕਾਰ ਤੋਂ ਲੀਜ਼ ਤੇ ਲਈ ਆ, ਤੇ ਬਈ ਉਹ ਕਿਵੇਂ ਛੱਡੂਗਾ? ਬਿਲਕੁਲ, ਛੜਾ ਜੇਠ ਨਹੀਂ ਛੱਡਦਾ ਕਰਜ਼ਾ 5 ਕਨਾਲਾਂ ਦਾ, ਅਗਲਾ 5 ਕਨਾਲਾਂ ਦਾ ਨਹੀਂ ਛੱਡਦਾ, ਉਹਦੇ 8 ਕਿੱਲੇ ਉੱਥੇ ਗੋਆ ਦੀ ਆ, ਫਿਰ ਅਗਲਾ ਕੋਰਟ ਕਚਹਿਰੀ ਚ ਤਾਂ ਜਾਏਗਾ। ਬਿਲਕੁਲ, ਬਕਾਇਦਾ ਮੈਨੂੰ ਨਹੀਂ ਲੱਗਦਾ ਕਿ ਇੱਕ ਪਾਸਣ ਰੱਦ ਹੋ ਜਾਏ। ਕਾਨੂੰਨੀ ਵਿਧੀ ਫੋਲੋ ਕਰਕੇ ਅਗਲੇ ਨੇ ਲਈ ਆ, ਤੇ ਫਿਰ ਤੁਹਾਡੀ ਗੱਲ ਬਿਲਕੁਲ ਸਹੀ ਆ, ਤੁਹਾਡਾ ਟੌਂਚ ਬੜਾ ਵਧੀਆ ਕਿ ਇਸ਼ਤਿਹਾਰ ਦੇ ਸਕਦੇ ਆ ਵੀ ਆਹ ਫੜੋ ਤੁਹਾਡੀਆਂ ਗੋਲਕਾਂ ਭਰ ਗਈਆਂ, ਤੁਸੀਂ ਸਾਡੀਆਂ ਖਬਰਾਂ ਚੰਗੀਆਂ ਲਾਉਣੀਆਂ। RDF ਲਈ ਸੁਪਰੀਮ ਕੋਰਟ ਜਾਣ ਦੀ ਤਿਆਰੀ, ਪਾਓ ਹਚਾਨਣਾ। ਅੱਜ ਇਹ ਤਾਂ ਰੇੜਕਾ ਪਿਛਲੇ ਸਾਲ ਸਵਾ ਸਾਲ ਤੋਂ ਆਪਾਂ ਦੇਖਿਆ ਕਿ ਨਿਰੰਤਰ ਚੱਲਦਾ ਪਿਆ। ਇਹਨਾਂ ਨੇ ਚਿਤਾਇਆ ਵੀ ਸੀਗਾ, ਧਮਕੀ ਸ਼ਬਦ ਤੇ ਇਸਤੇਮਾਲ ਨਹੀਂ ਕਰਾਂਗੇ, ਵੈਸੇ ਉਹ ਧਮਕੀ ਹੁੰਦੀ ਹੈ, ਸਦਨ ਚ ਖੜ ਕੇ ਮਾਨ ਸਾਹਿਬ ਨੇ ਆਖਿਆ ਸੀਗਾ ਕਿ 1 ਜੁਲਾਈ ਤੱਕ ਟਾਈਮ ਆ, ਨਹੀਂ ਤਾਂ ਫਿਰ 1 ਜੁਲਾਈ ਨੂੰ ਸੁਪਰੀਮ ਕੋਰਟ ਖੁੱਲ ਰਿਹਾ, ਉੱਥੇ ਮਿਲਾਂਗੇ। ਇਹ ਉਹਨਾਂ ਦੇ ਲੰਮੇ ਚੌੜੇ ਭਾਸ਼ਣ ਦੀ ਆਖਰੀ ਪੰਕਤੀ ਸੀ ਜਿੰਨਾ ਕੁ ਮੈਨੂੰ ਯਾਦ ਹੈ। ਇਹਨਾਂ ਨੇ ਕਿਹਾ ਸੀਗਾ ਕਿ 1 ਜੁਲਾਈ ਤੋਂ ਫਿਰ ਸੁਪਰੀਮ ਕੋਰਟ ਖੁੱਲ ਰਿਹਾ। ਤਾਂ ਇਹਨਾਂ ਨੇ ਉਸ ਦਿਨ ਸਦਨ ਚ ਹੀ ਖੜ ਕੇ ਪੰਜਾਬ ਦੇ ਮੁੱਖ ਮੰਤਰੀ ਦੇ ਤੌਰ ਤੇ ਕਹਿ ਦਿੱਤਾ ਸੀਗਾ ਕਿ ਜੇ ਨਹੀਂ RDF ਦਿਓਗੇ ਤੇ ਕੋਈ ਗੱਲ ਨੀ, ਸੁਪਰੀਮ ਕੋਰਟ ਤੇ ਫਿਰ ਜਾ ਸਕਦੇ। ਦੇਖੋ ਮਸਲਾ ਕੱਲਾ RDF ਦਾ ਨਹੀਂ ਹੈ ਇਸ ਮਾਮਲੇ ਦੇ ਵਿੱਚ, ਤੇ ਮੈਂ ਤੇ 100% ਮਾਨ ਸਰਕਾਰ ਦੇ ਨਾਲ ਆ ਕਿ ਜੋ ਇਹ ਕੀਤਾ ਜਾ ਰਿਹਾ ਗਲਤ ਆ। ਜਿੱਥੇ ਦੇਖੋ ਜ਼ਰੂਰਤ ਆ, ਇੱਕ ਨਾਗਰਿਕ ਦੇ ਤੌਰ ਤੇ, ਇੱਕ ਪੰਜਾਬੀ ਦੇ ਤੌਰ ਤੇ ਸਾਡਾ, ਕਿਉਂਕਿ ਸਾਡਾ ਭਗਵੰਤ ਮਾਨ ਨਾਲ ਕੋਈ ਲੈਣਾ ਦੇਣਾ ਨਹੀਂ, ਸਾਡਾ ਮੁੱਖ ਮੰਤਰੀ ਦੇ ਤੌਰ ਤੇ ਆ ਜਾਂ ਸਾਡੇ ਪੰਜਾਬ ਦੇ ਤੌਰ ਤੇ ਆ, ਬਿਲਕੁਲ ਇਹ ਇੱਕ ਧੱਕਾ ਹੈ। ਤੁਸੀਂ ਸਾਡਾ RDF ਕਿਵੇਂ ਰੋਕ ਸਕਦੇ ਹੋ, ਕਿਵੇਂ ਰੋਕ ਸਕਦੇ ਹੋ? ਇਹ ਤੁਹਾਡੀ ਦੁਸ਼ਮਣੀ ਹੋ ਸਕਦੀ ਆ, ਰਾਈਵਲਰੀ ਹੋ ਸਕਦੀ ਆ, ਤੁਹਾਡੀ ਟਸਲ ਹੋ ਸਕਦੀ ਆ ਸਿਆਸੀ ਤੌਰ ਤੇ। ਤੁਸੀਂ ਸਾਡਾ ਬੁਨਿਆਦੀ ਢਾਂਚਾ, ਜ਼ਰੂਰ ਸਾਡੇ ਪਿੰਡਾਂ ਵਾਲੀਆਂ ਸੜਕਾਂ ਟੁੱਟੀਆਂ ਪਈਆਂ ਨੇ, ਸਾਡਾ ਕਿਉਂਕਿ ਇਹਦੇ ਨਾਲ ਹੀ ਪੇਂਡੂ ਸੜਕੀ ਢਾਂਚਾ ਚੱਲਦਾ। ਇੱਥੇ ਹੁਣ ਗਾਲਾਂ ਕੱਢਣੀਆਂ ਲੋਕਾਂ ਨੇ ਜਦੋਂ ਉਖਲੀ ਚ ਵਜੇਗਾ, ਵੈਸੇ ਤੇ ਨਾ ਮੈਂ ਇੱਕ ਦਿਨ ਦੇਖਿਆ, ਮੈਂ ਬੰਦੇ ਨੂੰ ਲਾਹਨਤ ਵੀ ਪਾਈ, ਪਰ ਸਾਡੇ ਪਿੰਡ ਦਾ ਹੀ ਸੀਗਾ, ਨਵੀਂ ਸੜਕ ਬਣੀ ਸੀ, ਪੈਲੀ ਉਹਦੀ 2 ਕੁ ਫੁੱਟ 3 ਫੁੱਟ ਥੱਲੇ ਸੀ, ਬੰਦੇ ਨੇ ਮਿੱਟੀ ਨੀ ਸੁੱਟੀ ਅੱਧੀ ਟਰਾਲੀ ਤੇ ਥੱਲੇ ਢਾਲ ਬਣਾ ਕੇ ਤੇ ਲਾਣਾ, ਟਰੈਕਟਰ ਟਰਾਲੀ ਸਿੱਧਾ ਚੜਿਆ ਤੇ ਸਾਰੀ ਸੜਕ ਪੁੱਟ ਮਾਰੀ। ਮੈਂ ਕਿਹਾ ਹੁਣ ਸਾਰੀ ਜ਼ਿੰਦਗੀ ਤੈਨੂੰ ਲਾਹਨਤਾਂ ਪੈਣਗੀਆਂ, ਇੱਥੋਂ ਲੰਘ ਦੇ, ਬਣ ਜਾਏਗੀ ਸੜਕ, ਫੇਰ ਬਣ ਜਾਏਗੀ। ਮੈਂ ਕਿਹਾ ਬਣ ਜਾਏਗੀ, ਘਰੇ ਆਪਣੇ ਤੁਹਾਡੇ ਟੀਨਾ ਨੀ ਲੱਗਦਾ ਟੁੱਟ ਜਾਵੇ ਤੇ ਸੜਕ ਬਣ ਜਾਏਗੀ। ਗੱਲ ਇਹ ਆ ਕਿ ਦੇਖੋ ਇਹ ਸਾਰਾ ਕੁਛ ਹੈ ਜਿਹੜਾ ਸਾਡਾ ਬੁਨਿਆਦੀ ਢਾਂਚਾ ਹੈ, ਇਹਦੇ ਨਾਲ ਸਾਡੀ ਟਰੈਕਟਰ ਟਰਾਲੀ ਭਰਦੀ ਹੈ ਝੋਨੇ ਨਾਲ, ਖੇਤ ਚੋਂ ਨਿਕਲਦੀ ਹੈ ਤਾਂ ਉਹ ਉੱਡ ਕੇ ਤੇ ਨੀ ਚਲੀ ਜਾਣੀ ਦਾਣਾ ਮੰਡੀ ਚ, ਬਿਲਕੁਲ ਬਿਲਕੁਲ, ਉਹ ਇੱਕ ਸੜਕੀ ਨੈਟਵਰਕ ਨਾਲ ਜੁੜੀਆਂ ਹੋਈਆਂ ਨੇ।
दाना मंडिया साड़िया सारे दिक्कत है लांघे टापे की सारा हम ढांचा सा डिग पै ते ए ए है कि आर डी एफ का पैसा मिलना बहुत जरूरी है। तीन चार हजार करोड़ रुपया जो आ जाए सड़क सुड़क से लग जाए तो नजारा आ जाएगा एक बार फिर मोटरसाइकिल भजनगे। दूजे पास होर फंड भी रोक के बैठे फंड नहीं रोकने चाहिए साढ़े फंड सानू मिलने चाहिए असी कोई भीख थोड़ी मंगनी है ना तो बिल्कुल सही असि कुछ मतलब कि जाके इना तो कोई ठूठा फड़ के कोई ये तो कह नहीं गया कि सानू सानू भी असि भुखे मरते सानू खरात दियो ये साढ़े पैसे ने बिल्कुल साढ़े पैसे सुप्रीम कोर्ट जाना चाहिए इना लानता पौनिया चाहिए गोडे गोडे लानता पैन उथे बहुत बहुत धन्यवाद। सुन रहे हो चावला न्यूज नेटवर्क टोरंटो CNN टोरंटो।